हेलो फ्रेंड्स, वेलकम बैक टू माय चैनल फाबला कुजीन, फील द मैजिक ऑफ होममेड फूड। सो आज जी मैं रेसिपी थोड़े ना शेयर कर जा रही हूँ, वह है नैंडोज स्टाइल पैरी पैरी चिकन। हाँ जी, पैरी पैरी चिकन। सो पैरी पैरी चिकन की जो गल की जाए, पैरी पैरी चिकन के लवर्स फैनस थोड़ा दुनिया के हर कोने मिल जूगे। सो उन्होंने ही फैनस बच्चों मैं तो मेरी फैमिली बहुत ही बड़े फैन हाँ पैरी पैरी चिकन के। सानू ये लंच मिल जाए, सानू ये डिनर च मिल जाए, असं एनी टाइम तैयार रहने इनू खाने लिए। सो बहुत मज़ेदार रेसिपी है, जिवें जिवें मैं थोड़ा दस रही हूँ उवें उवें स्टैप फॉलो करो तो घर में तुम बड़े ही आसानी इनू बना सकते हो। बड़े ही घट इनग्रीडियंट्स ने, क्विक तैयार होने वाली रेसिपी आ। सो अपने को इनग्रीडियंट लिस्ट आ गई है, जे तुसी सेम यही क्वांटिटी बनानी है तो सेम इनू इदे ही फॉलो करो। घट बनानी है तो इनू हाफ कर दियो रेसिपी, ज़्यादा बनानी है तो इनू डबल कर दियो। सो बिना देर किए आप शुरू करते हैं इसकी मैरीनेशन तैयार करना। सो सब तो पहला आपको चाहिए है चिकन। मैं इतने थाइज ले ली हैं, इनू मैं वॉश कर लिया सी, चिकन थाइज ने यह। हुण आपां इहदी जिहड़ी एक्सट्रा फैट हुंदी है ना वह उतार देवांगे। समटाइम चिकन नू काफ़ी फैट लगी हुंदी है, उन्हों नाइफ दे नाल जिवें मैं कट कर रही हूँ इस तरह कट कर दिओ। जे नहीं हैगी तुसीं इदां यूज़ कर सकते हो। सो इत्थे तुसीं जरूरी नहीं हैगा भी थाई यूज़ करनी है, तुसीं चाहो लैग यूज़ कर सकते हो, तुसीं चाहो बोनलैस चिकन यूज़ कर सकते हो, तुसीं चाहो पूरा होल चिकन यूज़ कर सकते हो। सो जो थोड़े को अवेलेबल है तुसीं यूज़ कर सकते हो, जरूरी नहीं है तुसीं मैं थाई दस्या तो थाई यूज़ करनी है। हुण आपां इदां डीपली कट लगा देवांगे इसनों। आ देखो इन्ने डीप लगाने हैं कि थोड़ी बोन तक थोड़ी नाइफ एंड टच होनी चाहिए है। सो ये थोड़ा चिकन का जो मसाला आप लावे ना एन अंदर तक रचूगा ये। आ देखो मैं सारे डीपली कट्स इनू लगाते सी। आ देखो एक पासे चार पाँच लगा लो, एक पासे दो तीन लगा लो, प्रॉपर डीप कट होना चाहिए, ये मसाला एन अंदर तक रचूगा। सो नैक्सट आप मसाला तैयार करने लिए मैं एक बोल ले लिया, वड्डा बोल हैगा मेरे को। उहदे विच मैं हैंग योगर्ट पाऊंगी एक कप। सो हैंग योगर्ट की हुंदा, घर विच जिहड़ा तुहाडा दही है ना उहदा पानी सारा आपां निचोड़ लैणा, उहनू किसी भी सूती कपड़े च बन लो ते किते उच्ची थां ते बन दो तां कि उहदा पानी सारा मतलब निकल जावे ते तुहाडे कोल इक थिक पेस्ट मिल जूगी तुहानू। सो उहदे च आपां दो नींबू निचोड़ांगे, दो नींबू निचोड़ लैणे इहदे विच। नींबू निचोड़ के थोड़ा मिक्स करांगे इनू ते स्वाद अनुसार नमक पावांगे ते हल्दी पावांगे। इत्थे मैं दो चम्मच टू एंड हाफ यूज किते सी, नॉर्मल स्पून है जिहड़े आपां घर यूज करी गए, ते इनू मिक्स करांगे। इत्थे मेरे को हुण नैंडोज की पैरी पैरी सॉस हैगी है, ये वॉलमार्ट विच बड़ी ईजीली मिल जाती है। मेरे तो एक हॉट है एक मीडियम है। सो अगेन जे थानू स्पाइसी पसंद है तुसी हॉट यूज़ कर लो, मीडियम पसंद है थानू खाना स्पाइस तो मीडियम यूज़ कर सकते हो। सो मैं एक कप यूज़ करना है, दोनों नू हाफ हाफ यूज़ करूँगी, मैं एक कप बनाऊँगी। देखो हाफ मैं हॉट ले ली है, हाफ ये आप अपनी मीडियम पावांगे, मीडियम सॉस पाऊंगा। ईवन कास्को विच भी ये बड़ी ईजीली अवेलेबल हैगी है, तो इनू आपां दही वाले मिक्सचर च मिक्स करांगे। हुण इत्थे मेरे को ताजिन ब्रांड का एक हाबनेरो सीजनिंग कहिंदे आ इनू, ये काफ़ी स्पाइसी हुंदी है ते टेंगी हुंदी है, ज़्यादा इहदे विच लैमन फ्लेवर हुंदा है, ताजिन दी हाबनेरो सीजनिंग। सो वॉलमार्ट च अगेन ये बहुत ईजीली मिल जाती है। इत्थे आपां दो बड़े चम्मच इस दे पावांगे। यह जिहड़ा आपां मसाला यूज़ कर रहे हैं ना ताजिन दा हाबनेरो, इहदे नाल ही उहदा जिहड़ा फ्लेवर जो तुसीं पैरी पैरी चिकन बाहरला खांदे हो ना सेम फ्लेवर तुहानूं मिलेगा, ये पाउणा बहुत जरूरी है इस रेसिपी च। हाँ देखो इन्हें चंगी तरह मिक्स करके हुण आपां इनू चिकन पा के इहदे विच चंगी तरह मिक्स करांगे, चिकन दुआले बिल्कुल चंगी तरह रब करना है ताकि जिहड़े आपां डीपली कट्स लगाए ने उहदे विच चंगी तरह रच जाए। सो इत्थे मैं अद्धा चमच हल्दी दा होर पाया सी, मैनूं थोड़ी घट लगी सी, सो तुसीं टू एंड हाफ पा सकते हो हल्दी टोटल जिहड़ी मैं यूज़ कीती है। सो आपां हुण चिकन पा के चंगी तरह इस मैरीनेशन नूं इहदे दुआले लगावांगे।
ਚੰਗੀ ਤਰ੍ਹਾਂ ਰੱਬ ਕਰਨਾ ਆ ਤਾਂ ਕਿ ਐਨ ਜਿਹੜੇ ਕੱਟਸ ਲਗਾਏ ਹੋਏ ਆ ਉਹਦੇ ਵਿੱਚ ਐਨ ਮਸਾਲਾ ਰਚ ਜਾਏ। ਸੋ ਇੱਥੇ ਦੋ ਚੀਜ਼ਾਂ ਨੇ, ਤੁਸੀਂ ਇਹਨੂੰ ਓਵਰਨਾਈਟ ਵੀ ਲਾ ਕੇ ਰੱਖ ਸਕਦੇ ਹੋ ਮਸਾਲਾ, ਤੁਸੀਂ ਇਹਨੂੰ 5 ਤੋਂ 6 ਘੰਟੇ ਲਈ ਵੀ ਲਾ ਕੇ ਰੱਖ ਸਕਦੇ ਹੋ ਮਸਾਲੇ ਨੂੰ। ਸੋ ਦੋਨਾਂ ਹੀ ਸਿਚੁਏਸ਼ਨਾਂ ਦੇ ਵਿੱਚ ਇਹਨੂੰ ਫਰਿੱਜ ਵਿੱਚ ਰੱਖਣਾ ਬਹੁਤ ਜ਼ਰੂਰੀ ਹੈ। ਚਾਹੇ ਤੁਸੀਂ ਓਵਰਨਾਈਟ ਮਸਾਲਾ ਲਾਇਆ ਆ ਉਸ ਤੋਂ ਬਾਅਦ ਇਹਨੂੰ ਫਰਿੱਜ ਵਿੱਚ ਰੱਖ ਦਿਉ, ਚਾਹੇ ਤੁਸੀਂ 5 ਤੋਂ 6 ਘੰਟੇ ਲਈ ਮਸਾਲਾ ਲਾ ਕੇ ਰੱਖਿਆ ਹੈ ਤਾਂ ਉਸ ਤੋਂ ਬਾਅਦ ਇਹਨੂੰ ਫਰਿੱਜ 'ਚ ਰੱਖ ਦਿਉ। ਸੋ ਜੇ ਤੁਸੀਂ ਓਵਰਨਾਈਟ ਲਾਉਂਗੇ ਤਾਂ ਤੁਹਾਡਾ ਜਿਹੜਾ ਚਿਕਨ ਹੈਗਾ ਹੋਰ ਵੀ ਜ਼ਿਆਦਾ ਫਲੇਵਰਫੁੱਲ ਬਣੂਗਾ, ਹੋਰ ਜ਼ਿਆਦਾ ਟੈਂਡਰ ਹੋ ਜਾਊਗਾ। ਆਹ ਦੇਖੋ ਚੰਗੀ ਤਰ੍ਹਾਂ ਆਪਾਂ ਇਹਨੂੰ ਰੱਬ ਕਰ ਲੈਣਾ ਜਿਵੇਂ ਮੈਂ ਕਰ ਰਹੀ ਹਾਂ, ਤਾਂ ਕਿ ਸਾਰਾ ਮਸਾਲਾ ਸਾਡੇ ਚਿਕਨ ਦੁਆਲੇ ਲੱਗ ਜਾਵੇ ਅਤੇ ਸਾਨੂੰ ਹਰ ਇੱਕ ਬਾਈਟ ਵਿੱਚ ਫਲੇਵਰ ਆਵੇ ਪੈਰੀ ਪੈਰੀ ਦਾ। ਮਿਕਸ ਕਰ ਲਓ ਆ ਦੇਖੋ। ਆਹ ਦੇਖੋ ਹੁਣ ਆਪਣਾ ਮਸਾਲਾ ਚੰਗੀ ਤਰ੍ਹਾਂ ਲੱਗ ਗਿਆ ਹੈ। ਸੋ ਆਪਾਂ ਹੁਣ ਇਹਨੂੰ ਪਲਾਸਟਿਕ ਪੇਪਰ ਨਾਲ ਰੈਪ ਕਰਕੇ ਫਰਿੱਜ ਵਿੱਚ ਰੱਖ ਲਵਾਂਗੇ ਓਵਰਨਾਈਟ ਲਈ ਔਰ 5 ਤੋਂ 6 ਘੰਟਿਆਂ ਲਈ। ਸੋ ਇੱਥੇ ਇੱਕ ਹੋਰ ਧਿਆਨ ਰੱਖਣਾ ਆ, ਜਦੋਂ ਤੁਸੀਂ ਬਾਰਬੀਕਿਊ ਇਹਨੂੰ ਕਰਨਾ ਆ ਨਾ, ਇਹਨੂੰ 1 ਘੰਟਾ ਜਾਂ 2 ਘੰਟੇ ਪਹਿਲਾਂ ਫਰਿੱਜ 'ਚੋਂ ਬਾਹਰ ਰੱਖ ਦੇਣਾ ਤਾਂ ਕਿ ਇਹ ਰੂਮ ਟੈਂਪਰੇਚਰ 'ਤੇ ਆ ਜਾਵੇ, ਠੀਕ ਹੈ ਨਾ ਜੀ। ਇੱਥੇ ਮੇਰੇ ਤੋਂ ਹੁਣ ਸੀਖਾਂ ਸੀ, ਮੈਂ ਇਸ ਸੀਖਾਂ ਦੇ ਵਿੱਚ 2-2 ਪੀਸ ਪਾਉਂਗੀ। ਜੇ ਤੁਹਾਡੇ ਕੋਲ ਸੀਖਾਂ ਨਹੀਂ ਹੈਗੀਆਂ ਤੁਸੀਂ ਇੱਦਾਂ ਵੀ ਬਾਰਬੀਕਿਊ ਨੋਰਮਲੀ ਜਿੱਦਾਂ ਆਪਾਂ ਬਾਰਬੀਕਿਊ ਕਰੀਦਾ ਉੱਦਾਂ ਵੀ ਕਰ ਸਕਦੇ ਹੋ, ਜਿਹੜੀ ਬਾਰਬੀਕਿਊ ਦੀ ਜਾਲੀ ਹੁੰਦੀ ਹੈ ਨਾ ਉਹਦੇ ਉੱਤੇ। ਸੋ ਮੇਰੇ ਕੋਲ ਸੀਖਾਂ ਸੀ ਸੋ ਮੈਂ ਇੱਥੇ ਸੀਖਾਂ 'ਤੇ ਯੂਜ਼ ਕਰ ਲੂੰਗੀ। ਸੋ ਇੱਥੇ ਵੀ 2 ਚੀਜ਼ਾਂ ਆ, ਤੁਸੀਂ ਪਰਪੇਨ ਵਾਲਾ ਬਾਰਬੀਕਿਊ ਵੀ ਯੂਜ਼ ਕਰ ਸਕਦੇ ਹੋ, ਤੁਸੀਂ ਕੋਲਿਆਂ ਵਾਲਾ ਵੀ ਯੂਜ਼ ਕਰ ਸਕਦੇ ਹੋ, ਜੋ ਤੁਹਾਡੇ ਕੋਲ ਅਵੇਲੇਬਲ ਆ ਤੁਸੀਂ ਉਹ 'ਤੇ ਬਾਰਬੀਕਿਊ ਕਰ ਸਕਦੇ ਹੋ। ਸੋ ਇੱਥੇ ਮੇਰੇ ਤੋਂ ਆਹ ਜਿਹੜਾ ਮਸਾਲਾ ਬਚਿਆ ਹੋਇਆ ਨਾ, ਇਹ ਅਸੀਂ ਸਿੱਟਣਾ ਨਹੀਂ ਹੈਗਾ, ਵੇਸਟ ਨਹੀਂ ਕਰਨਾ, ਇਹਨੂੰ ਵੀ ਅਸੀਂ ਚਿਕਨ ਦੇ ਉੱਤੇ ਲਾਵਾਂਗੇ ਜਦੋਂ ਆਪਾਂ ਬਾਰਬੀਕਿਊ ਕਰਾਂਗੇ। ਸੋ ਬ੍ਰਸ਼ ਦੇ ਨਾਲ ਅਸੀਂ ਇਹਨੂੰ ਸਪਰੈਡ ਕਰਾਂਗੇ ਇਹਦੇ ਉੱਤੇ। ਆਹ ਦੇਖੋ ਬਚਿਆ ਹੋਇਆ ਜਿਹੜਾ ਮੇਰਾ ਮਸਾਲਾ ਸੀ, ਇਹਦੇ ਵਿੱਚ ਮੈਂ 2 ਚਮਚੇ ਦੇਸੀ ਘਿਓ ਪਾਉਂਗੀ। ਦੇਸੀ ਘਿਓ ਪਾਉਣ ਨਾਲ ਤੁਹਾਡਾ ਚਿਕਨ ਹੋਰ ਵੀ ਜ਼ਿਆਦਾ ਸੌਫਟ ਹੋ ਜਾਊਗਾ ਇਹ ਪਾਉਣ ਨਾਲ, ਅਤੇ ਸਮੋਕੀ ਫਲੇਵਰ ਜਿਹੜਾ ਆ ਹੋਰ ਵੀ ਜ਼ਿਆਦਾ ਆਊਗਾ ਤੁਹਾਡੇ ਚਿਕਨ 'ਚ। ਆਹ ਦੇਖੋ ਮਿਕਸ ਕਰਕੇ ਇਹਨੂੰ ਆਪਾਂ ਜਦੋਂ ਬਾਰਬੀਕਿਊ ਕਰਾਂਗੇ ਅਤੇ ਉਹਦੇ ਉੱਤੇ ਫਿਰ ਬ੍ਰਸ਼ ਦੇ ਨਾਲ ਲਾਵਾਂਗੇ। ਆਹ ਦੇਖੋ ਮੈਂ ਕੋਲਿਆਂ ਵਾਲਾ ਬਾਰਬੀਕਿਊ ਜ਼ਿਆਦਾ ਪ੍ਰੈਫਰ ਕਰੂੰਗੀ, ਇੱਥੇ ਹੋਰ ਵੀ ਜ਼ਿਆਦਾ ਫਲੇਵਰ ਬਹੁਤ ਹੀ ਵਧੀਆ ਆਉਂਦਾ ਅਤੇ ਚਿਕਨ ਬਹੁਤ ਵਧੀਆ ਕੁੱਕ ਹੁੰਦਾ। ਆਹ ਦੇਖੋ ਇਸ ਤਰ੍ਹਾਂ ਆਪਾਂ ਸੀਖਾਂ ਰੱਖ ਦਿਆਂਗੇ ਆਪਣੀਆਂ, ਅਤੇ ਇਹਨੂੰ ਬਹੁਤ ਮੀਡੀਅਮ ਹੀਟ 'ਤੇ ਪਕਾਉਣਾ, ਹਾਈ ਹੀਟ 'ਤੇ ਨਹੀਂ ਪਕਾਉਣਾ, ਅਤੇ ਇਹਨੂੰ ਢੱਕ ਕੇ ਪਕਾਉਣਾ ਆ, ਉਹਦੇ ਨਾਲ ਇਹਦੇ ਜਿਹੜੇ ਜੂਸਿਸ ਆ ਨਾ ਉਹ ਅੰਦਰ ਹੀ ਰਹੂਗੇ। ਆਹ ਦੇਖੋ ਅਤੇ ਹਰ 5 ਤੋਂ 6 ਮਿੰਟ ਬਾਅਦ ਇਹਦੀ ਸਾਈਡ ਤੁਸੀਂ ਚੇਂਜ ਕਰੀ ਜਾਣੀ ਆ ਤਾਂ ਕਿ ਇਹ ਈਵਨਲੀ ਕੁੱਕ ਹੋਵੇ ਦੋਨਾਂ ਸਾਈਡ ਤੋਂ। ਸੋ ਟੋਟਲ ਇਹ 40 ਤੋਂ 45 ਮਿੰਟ ਵਿੱਚ ਮੀਡੀਅਮ ਹੀਟ 'ਤੇ ਬਿਲਕੁਲ ਤਿਆਰ ਹੋ ਜਾਂਦਾ ਆ। ਸੋ ਤੁਸੀਂ ਜਲਣਾ ਨਹੀਂ ਹੈਗਾ, ਇਹ ਨਾ ਹੋਵੇ ਕਿ ਉੱਪਰੋਂ ਉੱਪਰੋਂ ਜਲ ਜਾਏ ਵਿੱਚੋਂ ਕੁੱਕ ਨਾ ਹੋਵੇ। ਸੋ ਇਹਦੇ ਲਈ ਬਹੁਤ ਪੇਸ਼ੈਂਸ ਦੀ ਲੋੜ ਆ, ਬਹੁਤ ਹੌਲੀ ਹੌਲੀ ਪਿਆਰ ਨਾਲ ਕੁੱਕ ਕਰਨਾ ਇਹਨੂੰ। ਆਹ ਦੇਖੋ 5-5 ਮਿੰਟ ਬਾਅਦ ਇਹਦੀ ਸਾਈਡ ਚੇਂਜ ਕਰੀ ਜਾਣੀ ਆ ਤਾਂ ਕਿ ਈਵਨਲੀ ਕੁੱਕ ਹੋ ਜਾਵੇ ਸਾਰੇ ਪਾਸਿਆਂ। ਬਹੁਤ ਮਜ਼ੇਦਾਰ ਰੈਸਪੀ ਆ, ਤੁਸੀਂ ਇੱਕ ਵਾਰ ਇਹ ਘਰ ਬਣਾ ਲਿਆ ਨਾ ਤੁਸੀਂ ਬਾਹਰਲੇ ਨੈਂਡੋਸ ਪੈਰੀ ਪੈਰੀ ਚਿਕਨ ਨੂੰ ਭੁੱਲ ਜਾਓਗੇ, ਟਰਾਈ ਜ਼ਰੂਰ ਕਰਿਓ। ਆਹ ਦੇਖੋ ਹੁਣ ਜਿਹੜਾ ਆਪਣਾ ਮਸਾਲਾ ਬਚਿਆ ਹੋਇਆ ਸੀ ਨਾ, ਇਸ ਤਰ੍ਹਾਂ ਆਪਾਂ ਬ੍ਰਸ਼ ਦੀ ਹੈਲਪ ਦੇ ਨਾਲ ਇਹਨੂੰ ਸਪਰੈਡ ਕਰ ਦੇਵਾਂਗੇ ਆਪਣੇ ਸਾਰੇ ਚਿਕਨ ਦੇ ਉੱਤੇ। ਇਹਦੇ ਨਾਲ ਕੀ ਹੋਊਗਾ, ਹੋਰ ਵੀ ਜ਼ਿਆਦਾ ਫਲੇਵਰਫੁੱਲ ਬਣੂਗਾ ਤੁਹਾਡਾ ਚਿਕਨ। ਸੋ ਆਪਾਂ ਕੋਈ ਵੀ ਚੀਜ਼ ਵੇਸਟ ਨਹੀਂ ਕਰਨੀ ਹੈਗੀ ਇੱਥੇ। ਆਹ ਦੇਖੋ ਇਹ ਦੋਨਾਂ ਸਾਈਡ 'ਤੇ 2 ਵਾਰ, ਆਈ ਥਿੰਕ 2 ਵਾਰ 'ਚ ਲੱਗ ਜਾਂਦਾ ਹੈ। ਜੇ ਤੁਹਾਡੇ ਕੋਲ ਨਹੀਂ ਬਚਿਆ ਤਾਂ ਵੀ ਕੋਈ ਗੱਲ ਨਹੀਂ, ਤੁਹਾਡੇ ਕੋਲ ਜਿਹੜੀ ਪੈਰੀ ਪੈਰੀ ਸੌਸ ਆ ਉਹਨੂੰ 2 ਵਾਰ ਬ੍ਰਸ਼ ਕਰ ਦਿਓ ਇਹਦੇ ਉੱਤੇ। ਆਹ ਦੇਖੋ ਮੈਂ ਸਾਈਡਾਂ ਚੇਂਜ ਕਰੀ ਜਾਂਦੀ ਹਾਂ ਕੰਟੀਨਿਊ 5-5 ਮਿੰਟ ਬਾਅਦ, ਅਤੇ ਢੱਕ ਕੇ ਬਣਾਉਂਦੀ ਹਾਂ। ਬਹੁਤ ਮੀਡੀਅਮ ਹੀਟ ਹੈਗੀ ਹੈ ਇਹ, ਬਹੁਤ ਹੀ ਵਧੀਆ ਨਾ ਕੋਲਿਆਂ ਦੇ ਉੱਤੇ ਇੱਕ ਡਿਫਰੈਂਟ ਹੀ ਫਲੇਵਰ ਆਊਗਾ ਤੁਹਾਨੂੰ, ਬਹੁਤ ਜ਼ਿਆਦਾ ਸਮੋਕੀ ਫਲੇਵਰ ਆਊਗਾ। ਬਹੁਤ ਹੀ ਵਧੀਆ ਰੈਸਪੀ ਆ, ਬਹੁਤ ਈਜ਼ੀ ਆ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਇਵੇਂ ਫੋਲੋ ਕਰੋ, ਬਣਾਓ ਜ਼ਰੂਰ, ਇੰਜੋਏ ਕਰੋ ਇਸ ਰੈਸਪੀ ਨੂੰ ਆਪਣੇ ਫੈਮਿਲੀ ਫਰੈਂਡਸ ਦੇ ਨਾਲ, ਆਪਣੇ ਵੀਕਐਂਡਸ 'ਤੇ ਬਣਾਓ, ਇੰਜੋਏ ਕਰੋ, ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਵੇਂ ਦੀ ਰੈਸਪੀ ਇਹ ਬਣੀ ਹੈਗੀ ਆ ਤੁਹਾਡੀ। ਅਤੇ ਇਹਨੂੰ ਤੁਸੀਂ ਕਿਸੇ ਵੀ ਸੈਲਡ ਨਾਲ ਯੂਜ਼ ਕਰ ਸਕਦੇ ਹੋ, ਚਾਹੋ ਗ੍ਰੀਨ ਸੈਲਡ ਨਾਲ ਯੂਜ਼ ਕਰ ਲਓ, ਚਾਹੋ ਤੁਸੀਂ ਮਕਰੋਨੀ ਦੇ ਨਾਲ ਸਰਵ ਕਰਦੇ ਹੋ, ਮੈਨੂੰ ਮਕਰੋਨੀ ਨਾ ਪਸੰਦ ਆ, ਫਰਾਈਜ਼ ਨਾਲ ਸਰਵ ਕਰ ਸਕਦੇ ਹੋ, ਅਤੇ ਇੱਕ ਵਾਰ ਜ਼ਰੂਰ ਬਣਾਓ, ਕਮੈਂਟ ਕਰਕੇ ਜ਼ਰੂਰ ਦੱਸਿਓ।
डू लाइक शेयर एंड सब्सक्राइब टू माई यूट्यूब चैनल विच इज़ पाबला कुजीन. स्टे हैप्पी, स्टे हेल्दी. सी यू इन द नेक्स्ट वीडियो. थैंक यू.